डॉक्टर जसपाल सिंह सहायक डायरेक्टर बागवानी चेयरमैन सिटर स्टेट भुंगा। अज असी खेतीबाड़ी दफ्तर आए हाँ, उत्थे आपां ये गल करांगे कि बागवानी तो खेतीबाड़ी महकमा किस तरह रल के काम कर सकता है, तो खेतीबाड़ी महकमा किस तरह साढ़े किसान वीरां दी मदद कर सकता है। आओ डॉक्टर सिवरां नूं मिलिए। सत्कारयोग साथियों, अज असी खेतीबाड़ी विभाग के दफ्तर में आए हैं जिथे सरदार सिमरनजीत सिंह बागवानी खेतीबाड़ी विकास अफसर इतने मौजूद आ। आप पुछांगे कि किवें बागवानी महकमा तो खेतीबाड़ी महकमा एक दूजे नाल किस तरह एक दूजे की मदद कर रहे कर सकते हैं, तो किस तरह जिहड़ियां इन्हां दियां कोई स्कीमां चल रहीआं साडे बागवानी वीरां नूं उहदी मदद करूंगे, क्योंकि सारे जिहड़े किसान आ जां बागवान आ उह मतलब कणक झोना कमाद की खेती भी करते आ, तो उहो ही आलू की मटर की जां बाग भी लगाए आ। सो दोनों महकमिआं दा ते दोनों ही किसान बड़े एक दूजे नाल एकमिक हो के चल रहे आ। सो होर जिहड़े किसान नवें किसान आ उहनां नूं भी आपां इहनां तों जानकारी लवांगे। डॉक्टर सिमरनजीत सिंह धन्यवाद डॉक्टर साहब, तो पहला तो साढ़े डिपार्टमेंट में आने का स्वागत है। तो जिवें तुसीं दस्सिया भी जिहड़ा साडा डिपार्टमेंट आ एग्रीकल्चर के नाल नाल हॉर्टीकल्चर, ये कह लो भी एक ही रुख के जिहड़े हैगे दो शाखावां ने, तो एक दूजे नाल इकमिक हो के चलते हैं, क्योंकि दोनों का मोटिव तुहाडा मोटिव भी यही आ भी आपां जिहड़ा जिमीदार आ साडा वह खुशहाल होवे, तो साडा मोटिव भी यही आ भी जिमीदार की जिहड़ी आमदन दुगनी होवे ते खुशहाल होवे, वह तां ही संभव आ जे आपां खेतीबाड़ी दे नाल नाल हॉर्टीकल्चर नूं भी अपनावांगे। हुण डॉक्टर साहब जिवें तुसीं पुछिआ भी किहड़े किहड़े चीज़ां ने जिहड़ियां आपां खेतीबाड़ी ते हॉर्टीकल्चर नाल इकमिक हो के चल सकदे आ, उहदे विच मैं सब तों पहलां दसणा चाहांगा कि जिहड़ा असीं तुहाडे जिवें अपने हुशियारपुर दे विच दो सिट्रस स्टेट ने, सिट्रस स्टेट हुशियारपुर ते सिट्रस स्टेट भुंगा, ते इत्थे साडे वल्लों साडे डिपार्टमेंट वल्लों जिहड़े हैगे खेतीबाड़ी इनपुट्स दी डीलरशिप की लाइसेंस जारी किया है, दवाइया की दुकान बिल्कुल जी बिल्कुल सोलेबल फर्टिलाइजर जी सोलेबल फर्टिलाइजर से दवाइया की दुकान का जो लाइसेंस है वह साढ़े द्वारा ही जारी किया। मैं थोड़े इतने इस चैनल के माध्यम यही दसना चाहवागा कि बाकी भी जिते पंजाब सिट्रस स्टेट आ जा अपना खेती अपना बागबानी विभाग आ उत्थे असीं इह चीज़ खोल सकते हैं अपने उस संबंधित जिले के मुख खेतीबाड़ी अफसर नाल राबता कायम करके, क्योंकि आप देखिए जिवें आप कहने भी आप जो आमदन दुगनी करनी आ तो जिमीदार को हर एक वो सहूलत देिए खर्चे घटाने बिल्कुल खर्चे घटावे, क्योंकि अजक आप देखते जोड़े आम डीलर बने आ कई बार बहुत चीज़ा थोप देंगे ने, पर जे उ चीज़ आपकारी अदारे के थ्रू खरीदा तो एक तो वह जोड़ा है पैकेज जो अपनी यूनिवर्सिटी वालों सिफारश है जां अपने डिपार्टमेंट वालों जो जो सिफारश आ उ चीज़ा उत्थे होनगियां तो चंगी कंपनी की भी होनगियां, तो वो जोड़ा है जिमीदार को फायदा होगा, क्योंकि एक तो जिमीदार जो थोड़े को किसी चीज़ बारे पूछता भी साढ़े खेत के आ प्रॉब्लम आ गई आडे को उत्थे वो चीज़ अवेलेबल होगी उस तुहाडी हट के उत्ते अवेलेबल होगी, तो तुसीं जिमीदार नूं सीधी दस सकते हो भी आह चीज़ लैके इन्नी इहदी मकदार पाउणी आ तां कि जिहड़ी तुहाडी बीमारी आ जां कीड़ा जिहड़ा लगा आ उह जिहड़ा हैगा हट सके। तो नंबर दो ते एक होर चीज़ मैं इत्थे कहनी चाहवांगा भी जिवें साडे डिपार्टमेंट वालों ते तुहाडे डिपार्टमेंट वालों वख वख किसान सिखलाई कैंप लगाए जाते हैं, आप क्यों ना उन्होंने कोलैबोरेट करिए, क्योंकि साडे जिले में मैं लगता है काफ़ी समय तो चल रहे ही कोलैबोरेटिवली वर्क करते हैं, जो थोड़ा मेला होंगे तो साढ़े जोड़े है खेतीबाड़ी लैक्चर भी दें बिल्कुल बिल्कुल साढ़े खेतीबाड़ी मार उत्थे पहुँचते हैं, क्योंकि जोड़ा ज अपने जिमीदारा का समूह साडा साझा ही आको ही आप चाहते भी एको मंच के थ्रू असी खेतीबाड़ी नाल संबंधित जिहड़ियां उन्हां नूं चीज़ां दे सकीए सिखलाई दे सकीए ते नाल दे नाल जिहड़ी हैगी आ तुहाडी हॉर्टीकल्चर बागवानी नाल संबंधित आ उहदी सिखलाई दे सकीए। इह मैं फिर तुहाडे माध्यम राही सारे पंजाब दे होर भी बागवानी जिहड़े हैगे आ विकास अफसर जां होर अधिकारी आ उन्हां नूं इह गुजारिश करदा भी जो भी काम करदे आ उन्हां नूं आपां कोलैबोरेटिवली करिए तां कि जिमीदारां नूं इक्को ही मंच तों दोनों चीज़ां दी जिहड़ी हैगी सिख्या प्राप्त हो सके। डॉक्टर साहब जिदा तुसीं सानू इनपुट्स बारे दस्या साडी बड़ी वधिया जानकारी आ, इत्थे मैं भी आप जी नूं बेनती करना चाहुंदा कि जिवें तुहाडा महकमा ते साडे महकमे दीआं कुछ
ਜਗ੍ਹਾ ਤੇ ਆਪਣੀਆਂ ਸੋਇਲ ਟੈਸਟਿੰਗ ਲੈਬਸ ਬਣੀਆਂ। ਮੈਂ ਚਾਹੁੰਦਾ ਹਾਂ ਕਿ ਇਹ ਸਾਰੇ ਜਿਹੜੇ ਕਿਸਾਨ ਵੀਰ ਆ ਆਪਣੀ ਮਿੱਟੀ ਭਰ ਕਰਾ ਕੇ ਹੀ ਖਾਦਾਂ ਪਾਉਣ, ਕਿਉਂਕਿ ਇਹ ਸਮਾਂ ਆ ਗਿਆ ਕਿ ਆਪਾਂ ਜੇ ਯੂਨੀਵਰਸਿਟੀ ਦੀ ਕੀਤੀਆਂ ਸਿਫਾਰਸ਼ ਉਹ ਇੱਕ ਜ਼ਿਲ੍ਹੇ 'ਤੇ ਨਹੀਂ ਲਾਗੂ ਹੋ ਸਕਦੀਆਂ, ਈਵਨ ਇੱਕ ਪਿੰਡ 'ਚ ਨਹੀਂ ਲਾਗੂ ਹੋ ਸਕਦੀ। ਉਹਦੇ ਲਈ ਆਪਾਂ ਨੂੰ ਆਪਣੀ ਮਿੱਟੀ ਦੀ ਪਰਖ 2 ਸਾਲ 'ਚ ਇੱਕ ਵਾਰੀ ਜ਼ਰੂਰ ਕਰਵਾਉਣੀ ਚਾਹੀਦੀ ਆ, ਉਹਦੇ 'ਤੇ ਪੱਕਾ ਪਤਾ ਲੱਗ ਜਾਂਦਾ। ਹਾਂ, ਯੂਨੀਵਰਸਿਟੀ ਦੀ ਇਹ ਜਿਹੜੀ ਰੈਕਮੈਂਡੇਸ਼ਨ ਇੱਕ ਬੇਸ ਆ। ਬਿਲਕੁਲ ਜੀ, ਬਿਲਕੁਲ ਠੀਕ ਹੈ, ਉਹ ਇੱਕ ਬੇਸ ਆ। ਉਸ ਬੇਸ 'ਤੇ ਆਪਾਂ ਉਸ ਰੈਕਮੈਂਡੇਸ਼ਨ ਨੂੰ ਕਿਵੇਂ ਲੈ ਕੇ ਜਾਣਾ, ਕਿਉਂਕਿ ਉਹ ਸਾਡੇ ਇੱਕ ਇਲਾਕੇ ਦੇ ਆਧਾਰ 'ਤੇ ਹੋ ਸਕਦੀ ਆ, ਕਿਉਂਕਿ ਬੇਸ ਆ, ਅਸੀਂ ਇਲਾਕੇ ਦੇ ਹਿਸਾਬ ਨਾਲ ਉਹਨੂੰ ਕਿਤੇ ਨਾ ਕਿਤੇ ਉਹਨੂੰ ਥੋੜ੍ਹਾ ਬਹੁਤਾ ਅਲਟਰ ਕਰ ਸਕਦੇ ਹਾਂ। ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਜਿਹੜੀ ਮਿੱਟੀ ਪਰਖ ਬਹੁਤ ਜ਼ਰੂਰੀ ਆ, ਸਾਡੇ ਡਿਪਾਰਟਮੈਂਟ 'ਚ ਵੀ ਲੈਬ ਆ, ਪਰ ਸਾਡੀ ਜਿਹੜੀ ਲੈਬ ਆ ਉਹ ਸਿਰਫ NPK ਕਰਦੀ ਆ, ਮਤਲਬ ਕਿ ਜਿਹੜੇ ਹੈਗੇ ਵੱਡੇ ਤੱਤ ਆ ਉਹਨਾਂ ਨੂੰ ਹੀ ਕਰਦੀ ਆ। ਅਤੇ ਜਦੋਂ ਵੀ ਸਾਡੇ ਕੋਈ ਜ਼ਿਮੀਦਾਰ ਆਉਂਦਾ ਅਤੇ ਅਸੀਂ ਸਿੱਧਾ ਜਿਵੇਂ ਆਪਾਂ ਕਹਿ ਲਈਏ ਰੈਫਰ ਕਰ ਦਈਦਾ, ਜਿਵੇਂ ਜਿਵੇਂ ਇੱਕ ਹੋਸਪਿਟਲ ਦੂਜੇ ਨੂੰ ਰੈਫਰ ਕਰ ਦਿੰਦਾ ਨਾ, ਬਹੁਤ ਵਧੀਆ, ਸੇਮ ਸੇਮ ਅਸੀਂ ਉਵੇਂ ਰੈਫਰ ਸਾਡੇ ਮਤਲਬ ਕਸਟਮਰ ਸਮਝ ਲਓ ਸਾਡੇ। ਬਿਲਕੁਲ ਬੰਦੇ ਤਾਂ ਉਹੀ ਆ, ਬਿਲਕੁਲ ਬਿਲਕੁਲ ਜੀ ਉਹੀ ਆ। ਅਤੇ ਅਸੀਂ ਰੈਫਰ ਕਰ ਦਈਦਾ ਵੀ ਸਿਟਰਸ ਸਟੇਟ ਜਿਹੜਾ ਹੈਗਾ ਹੁਸ਼ਿਆਰਪੁਰ ਛਾਉਣੀ ਕਲਾਂ, ਉੱਥੇ ਦੀ ਜਿਹੜੀ ਆ ਮਿੱਟੀ ਪਰਖ ਵਾਲੀ ਲੈਬ ਆ ਉਹ, ਕਿਉਂਕਿ ਇੰਡੋ ਇਜ਼ਰਾਇਲ ਪ੍ਰੋਜੈਕਟ ਨਾਲ ਲੱਗੀ ਸੀ ਅਤੇ ਉਹ ਬਹੁਤ ਵਧੀਆ, ਉੱਥੇ ਸਾਰਾ ਸਮਾਨ ਅਵੇਲੇਬਲ ਆ, ਮਤਲਬ ਸਾਰੇ ਜਿਹੜੇ ਹੈਗੇ ਆ ਉਹ 16 ਤੱਤ ਦੱਸਦੇ। ਬਿਲਕੁਲ ਜੀ ਬਿਲਕੁਲ, 16 ਤੱਤ ਦੱਸਦੇ ਆ, ਲਘੂ ਤੱਤ ਦੱਸਦੇ ਆ ਸਾਰੇ। ਅਤੇ ਕਿਉਂਕਿ ਅੱਜ ਕੱਲ੍ਹ ਜਦੋਂ ਆਪਾਂ ਦੇਖਦੇ ਹਾਂ ਨਾ ਖੇਤਾਂ ਵਿੱਚ ਜਾਂਦੇ ਹਾਂ ਆਪਾਂ NPK ਮਤਲਬ ਕਿ ਨਾਈਟ੍ਰੋਜਨ ਫਾਸਫੋਰਸ ਅਤੇ ਪੋਟਾਸ਼ ਤਾਂ ਕਰ ਲੈਂਦੇ ਹਾਂ, ਬਟ ਜਿਹੜੇ ਲਘੂ ਤੱਤ ਆ ਜਿਵੇਂ ਜ਼ਿੰਕ ਹੋ ਗਿਆ, ਜਿਵੇਂ ਲੋਹਾ ਹੋ ਗਿਆ, ਹੋਰ ਕਾਪਰ ਹੋ ਗਿਆ, ਉਹਦੀ ਆਪਾਂ ਕਈ ਵਾਰ ਨਹੀਂ ਦੱਸਦੇ ਅਤੇ ਉਹਦੀ ਕਮੀ ਕਰਕੇ ਕਈ ਬਿਮਾਰੀਆਂ ਅਤੇ ਕਈ ਚੀਜ਼ਾਂ ਸਾਡੇ ਜਿਹੜੇ ਹੈਗੇ ਆ ਜ਼ਿਮੀਂਦਾਰਾਂ ਨੂੰ ਆਪਣੇ ਹੈਗੇ ਖੇਤਾਂ ਵਿੱਚ ਫੇਸ ਕਰਨੀਆਂ ਪੈਂਦੀਆਂ। ਸੋ ਅਸੀਂ ਜਦੋਂ ਵੀ ਰੈਫਰ ਕਰੀਦਾ ਅਤੇ ਉਹ ਰੈਫਰੈਂਸ ਦੇ ਵਿੱਚ ਜਦੋਂ ਜ਼ਿਮੀਂਦਾਰ ਉੱਥੇ ਜਾਂਦੇ ਆ ਅਤੇ ਉਹ ਕਰਦੇ ਆ, ਠੀਕ ਹੈ ਜੀ। ਸੋ ਇਹ ਇੱਕ ਬੜਾ ਵਧੀਆ ਇੱਕ ਉਪਰਾਲਾ, ਇੱਕ ਕੋਲੈਬੋਰੇਟਿਵ ਵੇ ਆ ਸਾਡਾ, ਜਦੋਂ ਸਾਡੇ ਕੋਲ ਆਉਂਦੇ ਅਸੀਂ ਜ਼ਿਮੀਂਦਾਰ ਨੂੰ ਸਿੱਧਾ ਉੱਥੇ ਰੈਫਰ ਕਰੀਦਾ ਅਤੇ ਉੱਥੇ ਜਾ ਕੇ ਉਹ, ਕਿਉਂਕਿ ਜੇ ਆਪਾਂ ਮਿੱਟੀ ਦੀ ਪਰਖ ਕਰਾਵਾਂਗੇ ਨਾ ਅਤੇ ਮਿੱਟੀ 'ਚ ਸਾਨੂੰ ਪਤਾ ਲੱਗ ਗਿਆ ਵੀ ਕਿਹੜੀ ਚੀਜ਼ ਦੀ ਕਮੀ ਆ, ਉਹ ਕਮੀ ਲੈ। ਪਹਿਲਾਂ ਮੈਂ ਡਾਕਟਰ ਸਿਮਰਨਜੀਤ ਨਾਲ ਗੱਲ ਕਰ ਚੁੱਕਾ ਕਿ ਬਾਗਬਾਨੀ ਦਾ ਅਤੇ ਖੇਤੀਬਾੜੀ ਮਹਿਕਮੇ ਦਾ ਆਪਸ ਕੀ ਰਿਲੇਸ਼ਨ ਆ, ਕਿੱਦਾਂ ਕਿਸਾਨ ਵੀਰਾਂ ਦੀ ਮਦਦ ਕਰ ਸਕਦੇ ਆ। ਹੁਣ ਮੇਰੇ ਨਾਲ ਡਾਕਟਰ ਰਮਨਦੀਪ ਸ਼ਰਮਾ ਜੀ ਹਨ ਜਿਹੜੇ ਕਿ ਇੱਥੇ ਆਤਮਾ ਦੀ 'ਚ ਪ੍ਰੋਜੈਕਟ ਡਾਇਰੈਕਟਰ ਹਨ। ਉਹਨਾਂ ਤੋਂ ਅਸੀਂ ਪੁੱਛਾਂਗੇ ਕਿ ਜੇ ਸਾਡੇ ਬਾਗਬਾਨਾਂ ਨੇ ਆਤਮਾ ਵਿੱਚ ਕੋਈ ਆਪਦੇ ਮਹਿਕਮੇ ਵੱਲੋਂ ਸਹਾਇਤਾ ਲੈਣੀ ਹੋਵੇ ਉਹ ਕਿਸ ਤਰ੍ਹਾਂ ਸਾਡੀ ਤੁਸੀਂ ਮਦਦ ਕਰ ਸਕਦੇ ਹੋ। ਧੰਨਵਾਦ ਡਾਕਟਰ ਸਾਹਿਬ। ਆਤਮਾ ਸਕੀਮ ਜਿਹੜੀ ਹੈਗੀ ਆ ਇਹਦੇ ਵਿੱਚ ATMA ਫੁੱਲ ਫੋਰਮ ਹੈਗੀ ਆ ਐਗਰੀਕਲਚਰ ਟੈਕਨੋਲੋਜੀ ਮੈਨੇਜਮੈਂਟ ਏਜੰਸੀ, ਜਿਹੜੀ ਕਿ ਸੈਂਟਰ ਦੀ ਅਤੇ ਸਟੇਟ ਦੀ ਜਿਹੜੀ ਹੈਗੀ ਆ 60-40 ਦੇ ਰੇਸ਼ੋ ਦੇ ਨਾਲ ਇਹ ਸਕੀਮ ਜਿਹੜੀ ਇੱਥੇ ਚੱਲ ਰਹੀ ਆ, ਜਿਹਦੀ ਕਿ ਜਿਹੜੀ ਨੋਡਲ ਏਜੰਸੀ ਆ ਉਹ ਐਗਰੀਕਲਚਰ ਡਿਪਾਰਟਮੈਂਟ ਜਿਹੜਾ ਬਣਾਇਆ ਗਿਆ। ਅਤੇ ਇਸ ਸਕੀਮ ਦੇ ਵਿੱਚ ਜਿਹੜੀ ਹੈਗੀ ਆਤਮਾ ਸਕੀਮ ਦੇ ਅੰਡਰ ਜਿਹੜੇ ਹੈਗੇ ਆ ਸਾਰੇ ਜਿਹੜੇ ਐਗਰੀਕਲਚਰ ਰਿਲੇਟਡ ਅਲਾਈਡ ਡਿਪਾਰਟਮੈਂਟਸ ਆ ਉਹ ਸਾਰੇ ਇਹਦੇ ਵਿੱਚ ਆ ਜਾਂਦੇ ਆ ਐਗਰੀਕਲਚਰ। ਅਸੀਂ ਬਾਗਬਾਨੀ ਵਾਲੇ ਵੀ ਹਾਂਜੀ, ਬਾਗਬਾਨੀ, ਫਿਸ਼ਰੀ, ਫੋਰੈਸਟਰੀ ਅਤੇ ਸੋਇਲ KVK, ਅਤੇ ਇਹਦੇ ਰਿਲੇਟਡ ਜਿਹੜੇ ਵੀ ਕਿਸਾਨ ਹੈਗੇ ਆ ਉਹਦੇ ਵਿੱਚ ਸਰਕਾਰ ਨੇ ਜਿਹੜੇ ਹੈਗੇ ਆ ਫੰਡਸ ਦਿੱਤੇ ਹੋਏ ਆ ਕਿ ਜੇ ਕਿਸੇ ਕਿਸਾਨ ਨੇ ਕੋਈ ਨਵੀਂ ਤਕਨੀਕ ਜਿਹੜੀ ਆ ਆਪਣੇ ਖੇਤ ਦੇ ਵਿੱਚ ਉਹਦਾ ਪ੍ਰਦਰਸ਼ਨੀ ਪਲਾਟ ਲਾਉਣਾ ਚਾਹੁੰਦੇ ਆ ਅਤੇ ਉਹਦੇ ਲਈ ਜਿਹੜੀ ਹੈਗੀ ਹੈ ਸਹਾਇਤਾ ਜਿਹੜੀ ਇਹਦੇ ਵਿੱਚੋਂ ਦਿੱਤੀ ਜਾਂਦੀ ਹੈ। ਹਾਂਜੀ, ਇਸੇ ਤਰ੍ਹਾਂ ਜਿਹੜੇ ਹੈਗੇ ਆ ਡੈਮੋਸਟ੍ਰੇਸ਼ਨ ਹੋ ਗਏ ਅਤੇ ਨਾਲ ਹੀ ਜਿਹੜਾ ਕੋਈ ਐਕਸਪੋਜ਼ਰ ਵਿਜ਼ਿਟ ਜਾ ਕੇ ਉਹ ਬਾਹਰ ਕੋਈ ਚੀਜ਼ ਸਿੱਖਣਾ ਚਾਹੁੰਦਾ, ਜਿੱਦਾਂ ਕੋਈ ਬਾਗਬਾਨੀ ਦਾ ਕਿਸਾਨ ਹੀ ਜਿਹੜਾ ਹੈਗਾ ਕਿਤੇ ਬਾਹਰ ਜਾ ਕੇ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਵੀ ਜਾ ਕੇ। ਅੱਛਾ, ਮੈਨੂੰ ਇੱਕ ਦੱਸਿਓ ਸਰ, ਜਿੱਦਾਂ ਆਪਾਂ ਰਾਜਸਥਾਨ ਦੀ ਖੇਤੀ ਦੇਖਣਾ ਚਾਹੁੰਦੇ ਹਾਂ ਜਾਂ ਹਰਿਆਣਾ ਦੀ ਖੇਤੀ ਚਾਹੁੰਦੇ ਹਾਂ, ਦੂਜੀ ਪ੍ਰਾਂਤ 'ਚ ਜਾਣ ਲਈ ਕਿੰਨੀ ਇੱਕ ਜ਼ਿਮੀਂਦਾਰ ਨੂੰ ਮਦਦ ਮਿਲ ਸਕਦੀ ਆ? ਉਹਦੇ 'ਚ ਇੱਦਾਂ ਹੈ ਜੀ ਕਿ ਜ਼ਿਮੀਂਦਾਰ ਜਿਹੜੇ ਹੈਗੇ ਆ ਆਪਣੇ ਜਿਹੜੇ ਬਲੋਕ ਐਗਰੀਕਲਚਰ ਦਫ਼ਤਰ ਹੈਗੇ ਆ ਜਾਂ ਆਪਣੇ ਬਾਗਬਾਨੀ ਦਫ਼ਤਰ ਹੈਗੇ ਆ ਉਹਨਾਂ ਦੇ ਵਿੱਚ ਅਪਲਾਈ ਕਰਨਗੇ, ਉਹਨਾਂ ਦੇ ਥਰੂ ਜਿਹੜਾ ਹੈਗਾ ਸਾਨੂੰ ਆਏਗਾ ਕਿ ਵੀ ਅਸੀਂ ਜਿਹੜਾ। ਨਹੀਂ ਨਹੀਂ, ਮੈਂ ਪੁੱਛ ਰਿਹਾ ਕਿ ਇੱਕ ਜ਼ਿਮੀਂਦਾਰ ਨੂੰ ਪਰ ਡੇ ਕਿੰਨੀ ਕੁ ਮਦਦ? ਹਾਂਜੀ ਹਾਂਜੀ, ਉਹ ਗਾਈਡਲਾਈਨ ਦੇ ਹਿਸਾਬ ਦੇ ਨਾਲ ਸਾਰਾ ਹੈਗਾ ਜੀ ਕਿ ਐਕਸਪੋਜ਼ਰ ਵਿਜ਼ਿਟ ਦੇ ਵਿੱਚ ਜਿਹੜਾ ਹੈਗਾ 1000 ਰੁਪਈਆ ਪਰ ਡੇ ਇੱਕ ਫਾਰਮਰ ਨੂੰ ਜਿਹੜਾ ਮਿਲ ਜਾਂਦਾ। ਇੱਕ ਸ਼ਰਮਾ ਜੀ, ਇੱਕ ਉਹ ਵੀ ਸਿਸਟਮ ਸੀਗਾ ਵੀ ਇੱਕ ਜ਼ਿਮੀਂਦਾਰ ਜੇ ਘਰ ਬਗੀਚੀ ਬਣਾਉਣਾ ਚਾਹੁੰਦਾ ਉਹਦੇ ਵੀ ਆਪਣਾ ਇੱਕ ਆਤਮਾ 'ਚ ਆਇਆ ਸੀਗਾ, ਉਹ ਇਹਨਾਂ ਨਾਲ ਸੰਬੰਧਿਤ ਹੀ ਸੀਗਾ, ਉਹ ਵੀ ਦੱਸ ਦਿਓ ਕਿੱਦਾਂ? ਹਾਂਜੀ ਹਾਂਜੀ, ਉਹ ਸਾਡੇ ਜੋ ਵੀ ਜਿੱਦਾਂ ਫਾਰਮਰਸ ਦੇ ਡਿਮਾਂਡ ਅਕੋਰਡਿੰਗਲੀ ਆ ਜਾਂਦੀ ਹੈ ਉਸ ਹਿਸਾਬ ਦੇ ਨਾਲ ਅਸੀਂ ਜਿੱਦਾਂ ਉਹਨਾਂ ਦੀ ਕਿਚਨ ਗਾਰਡਨ ਦੀ ਆ ਗਈ, ਕਿਚਨ ਗਾਰਡਨ ਦੇ ਵਿੱਚ ਉਹ ਕਹਿੰਦੇ ਸੀ ਕਿ ਅਸੀਂ ਜਿਹੜਾ ਹੈਗਾ ਆਪਣੇ ਦਰੱਖਤ ਲਾਉਣੇ ਨੇ ਫਰੂਟਸ ਵਾਲੇ, ਅਤੇ ਅਸੀਂ PAU ਅਤੇ ਤੁਹਾਡੇ ਡਿਪਾਰਟਮੈਂਟ ਦੇ ਥਰੂ ਜਿਹੜੇ ਹੈਗੇ ਆ ਉਹਨਾਂ ਨੂੰ
ਜਿਹੜੇ ਉਹ ਫਰੂਟਸ ਲੈ ਕੇ ਫਰੂਟ ਪਲਾਂਟ ਲੈ ਕੇ ਤਾਂ ਉਹਨਾਂ ਨੇ ਆਪਣੇ ਜਿਹੜੇ ਉਹ ਲਗਾਏ ਸੀਗੇ। ਇਸੇ ਤਰ੍ਹਾਂ ਜਿਹੜਾ ਹੈਗਾ ਤੁਹਾਡੇ ਵੱਲੋਂ ਜੋ ਵੀ ਇੱਦਾਂ ਦੀਆਂ ਡਿਮਾਂਡਸ ਆਉਂਦੀਆਂ ਅਤੇ ਉਹਦੇ ਅਕੋਰਡਿੰਗਲੀ ਅਸੀਂ ਫਾਰਮਰਸ ਨੂੰ ਐਕਸਪੋਜ਼ਰ ਵਿਜ਼ਿਟ ਵੀ ਕਰਾਉਂਦੇ ਹਾਂ। ਐਫਪੀਓਜ਼ ਦੇ ਲਈ ਵੀ ਆਪਾਂ ਜਿਹੜੇ ਹੈਗੇ ਆ ਦਿਖਾਉਣ ਵਾਸਤੇ ਇਹਨਾਂ ਨੂੰ ਜਿਹੜਾ ਹੈਗਾ ਸਹਿਯਾਦਰੀ ਜਿਹੜਾ ਕਿ ਇੰਡੀਆ ਦਾ ਸਭ ਤੋਂ ਵੱਡਾ ਐਫਪੀਓ ਇੱਕ ਬਣਿਆ ਹੋਇਆ ਫਾਰਮਰ ਪ੍ਰੋਡਿਊਸਰ ਔਰਗਨਾਈਜੇਸ਼ਨ, ਅਸੀਂ ਉੱਥੇ ਵੀ ਜ਼ਿਲ੍ਹੇ ਦੇ 50 ਕਿਸਾਨਾਂ ਨੂੰ ਜਿਹੜਾ ਹੈਗਾ ਭੇਜਿਆ ਸੀਗਾ। ਅਤੇ ਇਸੇ ਤਰ੍ਹਾਂ ਜਿਹੜਾ ਹੈਗਾ ਅਸੀਂ ਕੋਈ ਵੀ ਟ੍ਰੇਨਿੰਗ ਕੈਂਪ ਜਿਹੜੇ ਲਗਾਉਂਦੇ ਹਾਂ ਕਿ ਕੋਈ ਵੀ ਵਿਦ ਇਨ ਡਿਸਟ੍ਰਿਕਟ ਜਾਂ ਡਿਸਟ੍ਰਿਕਟ ਤੋਂ ਬਾਹਰ ਵਿਦ ਇਨ ਸਟੇਟ ਵੀ ਹੋ ਜਾਂਦਾ ਅਤੇ ਜਿਹੜਾ ਹੈਗਾ ਆਊਟ ਆਫ ਸਟੇਟ ਵੀ ਜਿਹੜਾ ਹੈਗਾ ਕਿਤੇ ਵੀ ਕੋਈ ਟ੍ਰੇਨਿੰਗ ਜਾਂ ਉਹ ਕਿਸੇ ਵੀ ਇੰਸਟੀਟਿਊਟ 'ਤੇ ਜਾ ਕੇ ਕੋਈ ਨਵੀਂ ਟੈਕਨੋਲੋਜੀ ਸਿੱਖਣਾ ਚਾਹੁੰਦੇ ਹੈ ਅਤੇ ਉਹ ਸਾਰਾ ਕੁਛ ਜਿਹੜਾ ਹੈਗਾ 4-5 ਸਾਲ ਪਹਿਲਾਂ ਤੁਹਾਡੇ ਵੱਲੋਂ ਇੱਕ ਟੂਰ ਭੇਜਿਆ ਗਿਆ ਸੀ ਪੋਲੀ ਹਾਊਸ ਦੇਖਣ ਲਈ, ਪਰ ਉਹ ਲੋਕਾਂ ਨੇ ਦੇਖਿਆ ਅਤੇ ਬਹੁਤ ਉੱਥੋਂ ਇੰਪ੍ਰੈਸ ਹੋਏ ਅਤੇ ਸਾਡੇ ਜ਼ਿਲ੍ਹੇ 'ਚ ਆ ਕੇ ਵੀ ਬੜੇ ਲੋਕਾਂ ਨੇ ਲਾਇਆ। ਸੋ ਕਿਸਾਨ ਵੀਰੋ, ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਜਿਹੜੀਆਂ ਬਾਗਬਾਨੀ ਮਹਿਕਮੇ ਅਤੇ ਖੇਤੀਬਾੜੀ ਮਹਿਕਮੇ 'ਚ ਖਾਸ ਕਰ ਆਤਮਾ 'ਚ ਐਕਸਪੋਜ਼ਰ ਵਿਜਿਟ ਆ ਉਹ ਬਹੁਤ ਲਾਭਦਾਇਕ ਆ, ਕਿਉਂਕਿ ਸੀਇੰਗ ਇਜ਼ ਬਲੀਵਿੰਗ, ਜੋ ਦੇਖ ਕੇ ਪਤਾ ਲੱਗਦਾ ਉਹ ਇੱਦਾਂ ਗੱਲਾਂ 'ਚ ਨਹੀਂ ਲੱਗਦਾ। ਕਈ ਵਾਰੀ ਸਾਨੂੰ ਗੱਪ ਲੱਗਦੀ ਆ ਉਹਦੇ 'ਚ, ਇੱਕ ਐਗਜਾਮਪਲ ਦਿੰਦਾ ਕਿ ਇੱਕ ਵਾਰੀ 2011 'ਚ ਇੱਕ ਹਲਦੀ ਬਾਰੇ ਗੱਲ ਹੁੰਦੀ ਸੀਗੀ ਅਤੇ ਉੱਚ ਅਧਿਕਾਰੀ ਕਹਿ ਰਹੇ ਸੀ ਕਿ ਬੈਂਗਲੌਰ 'ਚ 200 ਕੁਇੰਟਲ ਪਰ ਏਕੜ ਨਿਕਲਦੀ ਆ, ਜਦਕਿ ਹੁਸ਼ਿਆਰਪੁਰ 'ਚ 50-100 ਕੁਇੰਟਲ ਨਿਕਲਦੀ। ਜਦੋਂ ਮੈਂ ਅਤੇ ਡਾਕਟਰ ਪਰਮਜੀਤ ਢੱਟ ਅਤੇ ਦੋ ਕਿਸਾਨ ਅਸੀਂ ਗਏ, ਵਾਕਈ ਉੱਥੇ 250 ਕੁਇੰਟਲ ਦੀ ਕਰੋਪ ਕਟਿੰਗ ਕੀਤੀ। ਸੋ ਸਾਰੇ ਕਿਸਾਨ ਵੀਰਾਂ ਨੂੰ, ਬਾਗਬਾਨਾਂ ਨੂੰ ਮੇਰੀ ਅਪੀਲ ਆ ਕਿ ਆਤਮਾ ਨਾਲ, ਬਾਗਬਾਨੀ ਮਹਿਕਮੇ ਨਾਲ, ਖੇਤੀਬਾੜੀ ਮਹਿਕਮੇ ਨਾਲ ਰਲ ਕੇ ਕੰਮ ਕਰੋ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਲੋਕਾਂ ਨੇ